ਹੋਲੀ ਮੌਕੇ ਭਿਆਨਕ ਹਾਦਸਾ ਵਾਪਰ ਗਿਆ ਹੈ। ਆਲਟੋ ਗੱਡੀ ਅਤੇ ਇਨੋਵਾ ਗੱਡੀ ਦੀ ਆਮੋ ਸਾਹਮਣੇ ਟੱਕਰ ਹੋਈ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਦੇ ਵਿੱਚ ਮਦਦ ਕੀਤੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਹਾਦਸੇ 'ਚ ਦੋ ਨੌਜਵਾਨ ਗੰਭੀਰ ਜ਼ਖਮੀ ਹੋਏ ਨੇ। ਦੱਸ ਦਈਏ ਕਿ ਮੋਗਾ ਦੇ ਬਾਘਾ ਪੁਰਾਣਾ ਕੋਟਪੁਰਾ ਰੋਡ 'ਤੇ ਪਿੰਡ ਪੰਜ ਗਰਾਈ ਦੇ ਨੇੜੇ ਇਹ ਹਾਦਸਾ ਵਾਪਰਿਆ ਹੈ। ਇਨੋਵਾ ਅਤੇ ਆਲਟੋ ਗੱਡੀ ਦੀ ਆਮੋ ਸਾਹਮਣੇ ਟੱਕਰ ਹੋਈ ਹੈ। ਇਨੋਵਾ ਕੋਟਕਪੁਰਾ ਵੱਲੋਂ ਆ ਰਹੀ ਸੀ, ਜਦਕਿ ਆਲਟੋ ਮੋਗਾ ਵਾਲੇ ਪਾਸਿਓਂ ਕੋਟਕਪੁਰਾ ਨੂੰ ਜਾ ਰਹੀ ਸੀ। ਇਸ ਹਾਦਸੇ 'ਚ ਆਲਟੋ ਸਵਾਰ ਦੋਵੇਂ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹੋਸਪਿਟਲ ਦਾਖਲ ਕਰਵਾਇਆ ਗਿਆ, ਜਦਕਿ ਇਨੋਵਾ 'ਚ ਸਵਾਰ ਮਾਂ ਬੇਟਾ ਠੀਕ ਦੱਸੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਹੋਲੀ ਮੌਕੇ ਇਹ ਹਾਦਸਾ ਵਾਪਰਿਆ। ਹਰ ਰੋਜ਼ ਹਾਦਸੇ ਵਾਪਰ ਰਹੇ ਨੇ ਅਤੇ ਕਈ ਜ਼ਿੰਦਗੀਆਂ ਨਿਗਲ ਰਹੇ ਨੇ। ਹਾਲਾਂਕਿ ਇਸ ਹਾਦਸੇ ਦੇ ਵਿੱਚ ਕਿਸ ਦੀ ਗਲਤੀ ਸੀ ਇਹ ਜਾਂਚ ਦਾ ਵਿਸ਼ਾ ਹੈ, ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗਨੀਮਤ ਰਹੀ ਹੈ ਕਿ ਜਾਨ ਬਚੀ ਹੈ। ਗੰਭੀਰ ਜ਼ਖਮੀ ਹੋਏ ਨੇ ਨੌਜਵਾਨ, ਪਰ ਗੱਡੀਆਂ ਨੁਕਸਾਨੀਆਂ ਗਈਆਂ ਨੇ ਅਤੇ ਜ਼ਿਆਦਾਤਰ ਕਾਹਲ ਕਾਰਨ ਹੀ ਹਾਦਸੇ ਵਾਪਰਦੇ ਨੇ, ਓਵਰ ਸਪੀਡਿੰਗ ਕਾਰਨ ਹੀ ਹਾਦਸੇ ਵਾਪਰਦੇ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿੰਝ ਇਹ ਹਾਦਸਾ ਵਾਪਰਿਆ ਅਤੇ ਕਿਵੇਂ ਮੌਕੇ 'ਤੇ ਮੌਜੂਦ ਲੋਕਾਂ ਦੇ ਵੱਲੋਂ ਜ਼ਖਮੀਆਂ ਦੀ ਮਦਦ ਵੀ ਕੀਤੀ ਗਈ ਹੈ। ਇਹਦਾ ਪਹੁੰਚ ਕਰੋ ਆਹ ਗੱਡੀ ਖਿਆਲ ਆ ਗਈ ਆ ਆ ਜੀ ਆ ਓ ਬਈ ਜੀ ਕਿਹੜੀ ਕਿਹੜੀ ਜਿਹੜੀ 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 ਜਿਹ